ये साड़ी धरती है। दुल्ला भट्टी साडा एक बहुत बड़ा मुजाहमतकार और साडा आगू सी, असी उसनू सलाम पेश करन वास्ते उहदी याद मनाने वास्ते अज इकट्ठे होए हां। लोहड़ी दा आउंदा सी कि उह मावां वडेरियां ब्याहदियां, हुण लियाओ रहो कमाल पीढ़ी दे हण ते रहो लियाई दी सी, रात नू पकाई दी सी खीर रहो दी। सुबह उठ के पोह वाले दिन आखिरी रात नू पकानी ते सुबह उठ के खानी, ते नाल बीबियां वडेरियां भैणां मावां ने आखना कि पोह पक्की ते मां खाधी। कुछ लोग अजय ने जेडे लोहड़ी दे जिहड़ा दिहाड़ा है, लोहड़ी दा दिहाड़ा जिहड़ा मनांदे ओ, ਉਹਨੂੰ ਮਜ਼ਹਬ ਨਾਲ ਸਿੱਖੀ ਨਾਲ ਜੋੜਦੇ ਨੇ। ਇਹਦਾ ਸਿੱਖੀ ਇਹ ਜਿਹੜਾ ਧਰਮ ਹੈ, ਸਿੱਖੀ ਧਰਮ ਦੇ ਨਾਲ ਇਸ ਦਿਹਾੜ ਦਾ ਕੋਈ ਤਲਕ ਨਹੀਂ, ਕੋਈ ਵਾਸਤਾ ਨਹੀਂ। ਇਹਦਾ ਵਾਸਤਾ ਹੈ ਉਹ ਹੈ ਦੇਸ਼ ਪੰਜਾਬ, ਇਸ ਧਰਤੀ ਦੇ ਨਾਲ ਹੈ, ਇਸ ਮਿੱਟੀ ਦੇ ਨਾਲ ਹੈ। ਫਸਲਾਂ ਰੋਣ ਕਲਾਈਆਂ ਇੱਥੇ ਥੋੜਾ ਕੋਈ ਨਾ ਰਹੀਆਂ, ਕਣਕ ਕਮਾਦ ਨਰਮਾ ਯਾਰੋ ਨਾਲੇ ਦਿਸਣ ਮਕਈਆਂ। ਉਹ ਹਰ ਖਿੱਤੇ ਦੇ ਲੋਕ ਖੁਸ਼ ਆਪਣੇ ਆਪਣੇ ਹਿਸਾਬ ਨਾਲ ਹੁੰਦੇ ਨੇ, ਅਤੇ ਪੰਜਾਬੀ ਕਿਵੇਂ ਖੁਸ਼ ਹੁੰਦੇ ਨੇ? ਪੰਜਾਬੀ ਖੁਸ਼ ਹੁੰਦੇ ਨੇ ਭੰਗੜਾ ਪਾ ਕੇ, ਢੋਲ ਵਜਾ ਕੇ, ਇੱਕ ਦੂਸਰੇ ਦੀ ਜਦੋਂ ਆਇਆ ਕਿ ਮਦਦ ਕਰਕੇ। ਹਰ ਪਾਸੇ ਖੁਸ਼ਹਾਲੀ ਦਿਸੇ, ਮੌਜਾਂ ਕਰਨ ਕਿਸਾਨ, ਸੋਹਣਾ ਦੇਸ਼ ਪੰਜਾਬ ਸਾਡਾ, ਇਹ ਵੱਖਰੀ ਇਸ ਦੀ ਸ਼ਾਨ। ਕਿ ਜ਼ਿੰਦਾ ਕੌਮਾਂ ਆਪਣੇ ਤਿਉਹਾਰ ਮਨਾਉਂਦੀਆਂ ਹੁੰਦੀਆਂ ਨੇ, ਇਹਦਾ ਕਿਸੇ ਮਜ਼ਹਬ ਨਾਲ ਤਲਕ ਤਾਂ ਨਹੀਂ ਹੁੰਦਾ, ਇਹ ਤਾਂ ਸਿਰਫ ਔਰ ਸਿਰਫ ਆਪਣੀ ਲੁਕਾਈ ਦੇ ਮੁਤਾਬਕ ਚੱਲਣਾ ਹੁੰਦਾ ਹੈ। ਇੱਕ ਅਹਿਸਾਸ ਹੁੰਦੇ ਨੇ ਜਿਹੜੇ ਕਿ ਇੱਕ ਹਾਸੇ ਵੰਡਣੇ ਹੁੰਦੇ ਨੇ। ਕਿ ਇਹ ਜਿਹੜਾ ਤਿਉਹਾਰ ਹੈ ਲੋਹੜੀ ਦਾ, ਇਹ ਪੰਜਾਬੀ ਕਲਚਰ ਦਾ ਤਿਉਹਾਰ ਹੈ। ਇਹ ਜਿਹੜਾ ਤਿਉਹਾਰ ਹੈ, ਇੱਕ ਤਾਂ ਸੈਕੂਲਰਿਜ਼ਮ ਦੀ ਬੁਨਿਆਦ ਹੈ ਕਿ ਸਾਰੇ ਲੋਕ ਸਰਹੱਦ ਦੇ ਇੱਕ ਪਾਸੇ ਨੇ ਜਾਂ ਦੂਸਰੇ ਪਾਸੇ ਨੇ, ਹਿੰਦੂ ਨੇ ਜਾਂ ਸਿੱਖ ਨੇ, ਮੁਸਲਮਾਨ ਨੇ ਜਾਂ ਈਸਾਈ ਨੇ, ਉਹ ਮਿਲ ਕੇ ਇਸ ਤਿਉਹਾਰ ਨੂੰ ਮਨਾ ਰਹੇ ਨੇ। ਇਹ ਲੋਹੜੀ ਅਸੀਂ ਮੰਗਦੇ ਰਹੇ ਹਾਂ ਜੀ ਛੋਟੇ ਹੁੰਦਿਆਂ। ਹਾਂਜੀ, ਇਹ ਇੱਕ ਮਜ਼ਹਬਤ ਦਾ ਦਿਨ ਹੈ ਔਰ ਇਸ ਦਿਨ ਦੇ ਹਵਾਲੇ ਨਾਲ ਇਹਦਾ ਮਕਸਦ ਆਜ਼ਾਦੀ ਸੀ। ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਅੱਗੋਂ ਵੀ ਮਜ਼ੀਦ ਇਹ ਪ੍ਰੋਗਰਾਮ ਜਿਹੜਾ ਚੱਲਦਾ ਰਹੇ, ਅਤੇ ਪੰਜਾਬੀ ਪ੍ਰਚਾਰ ਔਰ ਜਿਹੜੇ ਪੰਜਾਬੀ ਦੀਆਂ ਸਾਰੀਆਂ ਤਹਿਰੀਕਾਂ ਨੇ ਇਹਦਾ ਇਹਤਮਾਮ ਕੀਤਾ, ਉਹਨਾਂ ਦਾ ਬੜਾ ਸ਼ੁਕਰੀਆ। ਉਹਨਾਂ ਦਾ ਰਹਿਮਾਨੀ ਨਿਊਜ਼ ਦਾ ਸ਼ੁਕਰੀਆ ਕਿ ਅੱਜ ਦੇ ਇਸ ਤਾਰੀਖੀ ਤਕਰੀਬ ਜਿਹੜੀ ਇੱਥੇ ਅੱਜ ਇਨਕਾਦ ਕੀਤਾ ਗਿਆ ਪੰਜਾਬ ਦੀ ਤਾਰੀਖ ਦੇ ਉੱਤੇ, ਇਹ ਲੋਹੜੀ ਦਾ ਜਿਹੜਾ ਤਿਉਹਾਰ ਹੈ ਉਹ ਮਨਾਉਂਦਿਆਂ ਹੋਇਆਂ, ਅਤੇ ਇਹਦੇ ਵਾਸਤੇ ਤੁਸੀਂ ਆਏ ਹੋ। ਅਨਖੀ ਪੁੱਤਰ ਹੈ ਪੰਜਾਬੀ, ਰਾਖੀ ਦੇਸ਼ ਦੀ ਕਰਦੇ, ਜਾਨ ਤਲੀ ਤੇ ਰੱਖਦੇ, ਅਸਗਰ ਨਹੀਂ ਕਿਸੇ ਤੋਂ ਡਰਦੇ, ਦੇ ਸੁਪਨੇ ਦੀ ਖਾਤਰ ਡੋਗਰ ਹੋ ਜਾਂਦੇ ਕੁਰਬਾਨ, ਸੋਹਣਾ ਦੇਸ਼ ਪੰਜਾਬ ਸਾਡਾ, ਇਹ ਵੱਖਰੀ ਇਸ ਦੀ ਸ਼ਾਨ।